ਉੱਥੇ ਬਿਰਿਆਨੀ ਵੀ ਤੇ ਚੌਲ ਵੀ ਤੇ ਬਿਰਿਆਨੀ ਵੀ ਤੇ ਚੌਲ ਵੀ। बिस्मिल्लाहिर्रहमानिर्रहीम, अस्सलाम वालेकुम। मैं अमजद सबर उम्मीद करना तो सर ठीक ठाक हो गए। तो आपको पता है सुबह से उठ के मैंने ऑफिस जाना होता है, 7:14 हो चुके हैं, तो काफ़ी ज़्यादा लेट हो चुकी है। अभी बॉस से जो है शायद गालियाँ भी पड़े क्योंकि लेट हो चुके हैं ना। सुबह सुबह बॉस ने कहा था सुबह सुबह 6:30 आपने उठ के ऑफिस आ जाना है, लेकिन लेट हो चुके हैं। तो अभी चलते हैं ऑफिस और जाके बॉस की डांटे खाते हैं। तो ऑफिस में हम लोग आ चुके हैं, बॉस जो है वो दूध निकालने गए हैं, तो इधर कोई भी नहीं है, तो हम लोग बच गए हैं डांट से और गालियों से। अभी हम लोग जो अपना काम खत्म कर लेते हैं ऑफिस में। ऑफिस में जो है ना आज ज़्यादा काम नहीं है, बस मीनू को पानी लगाना और काम खत्म। फिर मैं जा सवेरे सवेरे नीह पानी लाना आया वहाँ, तो दो दिन मगर जाके कहना मैं लाना पानी ये काम चेक कर, जो मर्जी कर स्कूल तेन छुट्टी होनी स्कूल छुट्टी करने बहाने में। मैंने पता मैं भी नहीं क्या मैं लाना हाँ इधर आप सियाना बहन। तो कैसा लगा मेरा ऑफिस कमेंट करके जरूर दस्यो। नीहां नूं पानी छानी ला के मैं आ गया वहां। तो सवेर का जरा नाश्ते का टाइम है, तो अम्मी होरी जरा ना आंडा बना डे ने रात असं पकाए हैं चौल, तो हूँ मैं चौल नहीं खाने इस वास्तव अम्मी होरी ने कहा मैंने या फिर मूलियां का पराठा पका दो तो या फिर जरा ना आंडा बना दो, तो अम्मी होरी आंडा बना के देन डे ने। साढ़े नौ हो गए जे, साढ़े मिस्त्री आ गए जे बाहर, नाल का मसाला भी कोल लिया है। मिस्त्री जरा अपने काम लगे ने, तो उधर वेखो मेरे दादा जी होंदे कोल किन्नी वाम आके बैठी, सारे दादा होरां गप्पां लाण डे, दादा जी होर बैठे ने गल्लां बातां करन डे ने। अज जुम्मा है, वैसे भाई होर छुट्टी कर दिन जुम्मे वाले दिन, तो बस ए वाला काम स्पेशल मकान आए ने। एक बंदा फिर आ गया, फिर चाह लैन चला चार मेरी दौड़ा ही बढ़िया लगती है चाह पास चाह चाह जो ना मुक गई अजे, तो अम्मी होर ने एक कप बना के दी, अम्मी कहने जो हूँ कोई आएगा ना क्यों मुक गई मुक गई। पारो हेलो सवेरे सवेरे भाई होर आने बीमा वाला काम तो मुका रहा है, बैर होड़ी हम जरा रद्दे लान लगे ने। बस बैर तीन तीन रद्दे लाने चार चार तीन तीन फिर उन्नी उन्नी भर्ती पेगी। सही हो गया, इन्होंने रिश्तेदारों की फौज की हो गई ही उत्थे अज खत्म है, अब बुरे उठ चले जी सारे जी घर दे वेख के अगू अम्मी जी अबू जी दादा जी तुर गए ने, तो बाकी असी बस भैन भरा ही घर रह गए सारे। साढ़े तीन का टाइम हो गया, अब तो मैं अंदर बैठा हाँ फिल्म वेखन डे हाँ, तो इधर बाहर सुने ट्रक फस गया। शाम के 4 बज गए ने, तो साड़ी वाईफाई सवेर दिन ही चलती पी, भाई होरों ने कॉल की भी साड़ी आके वाईफाई सही कर जो, सुबह कॉल की थी तो हूँ शाम हो गई, तो हूँ आए जी वाईफाई सही करने। अस्सलाम वालेकुम। हाँ ये आई थी 75,000 की, 75,000 वाला सब कुछ ही इतने 1200-1300 किलोमीटर सफर कर आई है ऐसा कर। सही गल है भी जरा सही नहीं चलती, रात मैं गेम खेडनी हो ना पबजी ते अपने मोबाइल से खेलना सारी रात। जी भला क्यों नहीं सही चलती कि मौसम ਹੁੰਦਾ ਪਾ ਚੇਂਜ। ओ यार कसम है भी ਤੁਹਾਡਾ ਬਹਾਨਾ ਜਿਹੜੀ ਲਾਈ ਉਹ ਤੋਂ ਵੀ ਚੇਂਜ। ਸਹੀ ਕਿਦੋਂ ਕਿਹਾ ਸੀ ਨਹੀਂ ਦੱਸੋ ਨਾ ਸਹੀ ਕਿਦੋਂ ਕਿਹਾ ਸੀ ਮੌਸਮ ਚੇਂਜ ਨਹੀਂ ਹੁੰਦਾ। ਉਹ ਤੋਂ ਵੀ ਕਹਿ ਗਿਆ ਮੈਨੂੰ ਕਹਿੰਦੇ ਅੱਜ ਕੱਲ ਸਰਦੀਆਂ ਨੇ ਗਰਮੀਆਂ ਸਹੀ ਹੋਏਗਾ। ਗਰਮੀਆਂ ਦੀ ਕਹਿੰਦਾ ਤਾਂ ਬਹੁਤ ਹੀ ਹੁੰਦੀ ਸਰਦੀਆਂ ਸਹੀ ਹੋਏਗਾ। ਨਹੀਂ ਹੋ ਗਿਆ ਯਾਰ ਨਵਾਂ ਰੋਟਰ ਜਿਹੜਾ ਲੱਗ ਗਿਆ ਜੇ, ਤੇ ਹੁਣ ਸਹੀ ਸਰਵਿਸ ਆਏ ਕਰੇਗੀ ਇਨਸ਼ਾਅੱਲਾ। ਮੈਂ ਇੱਥੇ ਆ ਯਾਰ ਮੁੱਕਣਗੇ ਤੁਹਾਡੇ ਰੋਲੇ ਵਾ ਬਾਈ। ਇਹਦੇ ਨਾਲ ਸਰਵਿਸ ਹੁੰਦੀ ਜਿਹੜਾ ਜਿੱਦਣ ਆਇਆ ਹੋਏ ਆ ਇੱਧਰ ਜਿੱਦਣ ਮੂੰਹ ਇਹਨੂੰ ਸਾਈਡ ਨੂੰ ਇੱਕ ਦਾ ਮੂੰਹ ਇੱਧਰ ਨੂੰ ਕਰ ਚੁਰੇ ਇੱਕ ਦਾ ਉੱਧਰ ਨੂੰ ਕਰ ਚੁਰੇ ਉੱਧਰ ਨੂੰ ਦਾ ਤੜਵਾਣੀ। ਅੰਜਮ ਭਾਈ ਹੋਰਾਂ ਜਿਹੜਾ ਨਾ ਰੋਟਰ ਚੇਂਜ ਕਰ ਦਿੱਤਾ ਜੇ, ਤੇ ਹੁਣ ਆਪੀ ਚਲਾ ਕੇ ਚੈੱਕ ਕਰਾਂਗੇ ਸਪੀਡ। ਅੰਜਮ ਭਾਈ ਥੈਂਕ ਯੂ, ਠੀਕ ਹੈ ਭਾਈ, ਠੀਕ ਹੈ ਲਾਫੀ ਸ਼ੁਕਰ ਅੱਲਾ ਪਾਕ ਦਾ ਵੀ ਕੰਮ ਮੁੱਕਾ। ਸਹੀ ਗੱਲ, ਰੋਜ਼ ਹੀ ਵਾਈਫਾਈ ਦੇ ਰੋਣਾ ਹੁੰਦਾ ਸੀ, ਉਹ ਬੋਰ ਹੀ ਜਿਹੜਾ ਮੈਨੂੰ ਕਹਿੰਦੇ ਹਨ ਉਹਨੂੰ ਕਾਲ ਕਰ ਚੱਲਦਾ ਨਹੀਂ ਪਰ ਰੋਜ਼ ਹੀ ਕਾਲਾਂ ਕਰਨੇ ਹਾਂ, ਤੇ ਸ਼ੁਕਰ ਅੱਲਾ ਪਾਕ ਦਾ ਜਾ ਕੇ ਤੇ ਚੇਂਜ ਕਰ ਹੀ ਗਏ ਜੇ ਰੋਟਰ। 3 MB ਜਿਹੜਾ ਲਿੰਕ ਲਿਆ ਜੇ ਤੇ ਚੈੱਕ ਕਰੋ ਸਹੀ ਸਪੀਡ ਆਉਣ ਦੀ, 3 MB ਇਸ ਟਾਈਮ ਤੇ ਅਪਲੋਡਿੰਗ ਨਹੀਂ ਆਉਣ ਦੀ। ਹੁਣ ਹੀ ਮੈਂ ਸਕਰੀਨਸ਼ਾਟ ਲੈ ਕੇ ਨੂੰ ਘੱਲਣਾ ਮਗਰ ਇਹਦੇ ਘਰ ਜਾਣ ਤੋਂ ਪਹਿਲਾਂ ਸਕਰੀਨਸ਼ਾਟ ਜਾਏਗਾ ਤੇ ਮਗਰ ਮੈਂ
ਮੈਂ ਸੁੱਟਿਆ ਪੀੜੇ ਕੇ ਪਿਆ ਓਏ ਥੱਥਿਆ ਬੋਲ ਨਾ ਥੱਥਾ ਬੋਲ ਥੱਥਾ ਕਿਆ ਤਰ ਲਿਓ तस्दीक की हूं जब ट्रक कि डिगा तो ट्रक उधरों लैके आए ने इथे आके परत गया हूं मेन गेट जरा मिनिया जान डे अजे 13 फुट का ना भाई दुपहर 12 फुट का ਸਹੀ ਹੋ ਗਿਆ 12 ਫੁੱਟ ਦਾ ਗੇਟ ਜੇ ਬਈ ਚੋਰਾ ਇਹ ਵਿੱਚ ਕੱਲ ਜਗ੍ਹਾ ਛੱਡੀ ਆਉਣ ਦੇ ਇਹਦੇ ਵਿੱਚ ਬੀਮ ਪਾ ਕੇ ਗੇਟ ਖਲਾਉਣਾ ਪੜਨਾ ਇਹਨੂੰ ਫਿਰ ਬਜਰੀ ਦੀ ਮਤਨਾ ਮਜ਼ਬੂਤੀ ਮਜ਼ਬੂਤੀ ਵਾ ਮੈਂ ਵੀ ਮਿਸਤਰੀ ਬਣ ਜਾਣਾ ਆਪਣੇ ਕੋਲ ਸਾਦਿਆਂ ਸਾਦਿਆਂ ਇਨਸ਼ਾਅੱਲਾ ਇਨਸ਼ਾਅੱਲਾ ਥਾਰੀਆਂ ਨਹੀਂ ਆ ਤੇ ਜਿਹੜਾ ਨਾ ਕੰਧ ਬਣ ਗਈ ਜੇ ਬਾਰ ਬਾਰ ਜਿਹੜੇ ਇਹਨਾਂ ਕੰਧ ਉਹਦੇ 'ਚ ਚਾਰ ਚਾਰ ਵਾਰ ਲਾਏ ਨੇ ਭਾਈ ਹੋਰਾਂ ਅਤੇ ਜਿਹੜੀਆਂ ਵਿੱਚ ਕੰਧਾਂ 3-3 ਵਾਰ ਲਾਏ ਨੇ ਬਾਰ ਵਾਲੇ ਜਿਹੜੇ ਕੰਧ ਸੀ ਨਾ ਉਹਦੇ 'ਚ ਬਸ ਇੱਕ ਵਾਰ ਰਹਿ ਗਿਆ ਅਤੇ ਭਾਈ ਹੋਰਾਂ ਦੇ ਕੰਮ ਮੁੱਕ ਜਾਣਾ ਫਿਰ ਅੱਗੋਂ ਹੁੰਦਾ ਸਾਡੇ 'ਤੇ ਕੰਮ ਮਤਲਬ ਅਸੀਂ 2 ਦਿਨ 'ਚ ਜਰਾ ਮਿੱਟੀ ਪਵਾ ਲਈਏ 3 ਦਿਨ 'ਚ ਪਵਾ ਲਈਏ ਹਫ਼ਤੇ 'ਚ ਪਵਾ ਲਈਏ ਮਿੱਟੀ ਜਿੱਦਣ ਸਾਡੀ ਮਿੱਟੀ ਪੈ ਜਾਏਗੀ ਨਾ ਨੀਹਾਂ ਦੇ ਵਿੱਚ ਅਤੇ ਉਦਣ ਭਾਈ ਹੋਰੀ ਦੁਬਾਰਾ ਆ ਜਾਣਗੇ ਮਿਸਤਰੀ ਸਾਡੇ ਅਤੇ ਮਿੱਟੀ ਪਾਣੀ ਜਾਂ ਜਿੰਨੀ ਜਿੰਨੀ ਕੰਧ ਬਣਾ ਅੱਗੇ ਨਾ ਇੰਨੀ ਇੰਨੀ ਮਿੱਟੀ ਪਾਣੀ ਦੇ ਵਿੱਚ ਅਸਲਾਮ ਅਲੈਕੁਮ ਕੀ ਹਾਲ ਹੈ ਠੀਕ ਹੋ ਅਤੇ ਮਿੱਟੀ ਕਿੱਦਣ ਪਵਾਉਣੀ ਜੇ 2 ਦਿਨ ਪਾ ਲਓਗੇ ਅਸਲ ਵਿੱਚ ਨਾ ਨਹੀਂ ਮੇਰੇ ਭਰਾ ਕੋਲ ਟਰੱਕ ਤੁਹਾਨੂੰ ਪਤਾ ਹੈ ਵੀ ਟਰੱਕ ਨਾਲ ਬੜਾ ਸਹੀ ਖੇਡਦਾ ਹੈ ਅਤੇ ਅਸੀਂ ਸੋਚਦੇ ਇਹਦੇ ਨਾਲ ਠੇਕਾ ਕਰ ਲਈਏ ਮਿੱਟੀ ਦਾ ਅਤੇ ਕਿੰਨੇ ਦੇ ਸੁੱਟ ਕੇ ਦੋਗੇ ਮਿੱਟੀ ਵੀ ਸਾਰੇ ਘਰ 'ਚ 100 ਰੁਪਏ ਸੁੱਟ ਦੋਗੇ ਲੱਖ ਹਜ਼ਾਰ ਦੀ ਸੁੱਟ ਦੋਗੇ ਅਤੇ ਹੈਂ ਮਹਿੰਗਾ ਅੱਛਾ ਪੈਟਰੋਲ ਬੜਾ ਮਹਿੰਗਾ ਹੈ ਸਹੀ ਹੋ ਗਿਆ ਅਤੇ ਰੋਟੀ ਆ ਸਾਰੇ ਕੱਲ੍ਹ ਹੀ ਖਾਣ ਡਿਓ ਰਾਤ ਪੈ ਗਈ ਅਤੇ ਫਿਰ ਇੰਝ ਖਾਈ ਦੀਏ ਘੁੱਗੂ ਬਣਾ ਖਾਈ ਦੀਏ ਇਸ ਤਰ੍ਹਾਂ ਸ਼ਾਮ ਪੈ ਗਈ ਜੇ ਤੇ ਅੰਮੀ ਹੋਰੀ ਹਲੇ ਵੀ ਨਹੀਂ ਆਏ ਜਿੱਥੇ ਖਤਮ 'ਚ ਗਏ ਹਨ ਅਤੇ ਮੈਨੂੰ ਵੀ ਬੜੀ ਭੁੱਖ ਲੱਗੀ ਅਤੇ ਸਾਰੇ ਜਾਣੇ ਨੂੰ ਭੁੱਖ ਲੱਗੀ ਅਤੇ ਹੁਣ ਅੰਮੀ ਹੋਰ ਨੂੰ ਕਾਲ ਕੀਤੀ ਅੰਮੀ ਹੋਰੀ ਕਹਿੰਦੇ ਹਲੇ ਆਉਣ ਲੱਗੇ ਹਾਂ ਉੱਥੋਂ ਨਿਕਲਣ ਲੱਗੇ ਹਾਂ ਤਕਰੀਬਨ 8-10 ਕਿਲੋਮੀਟਰ ਹੈ ਆਵੇ ਅਤੇ 1.5 ਘੰਟਾ ਲੱਗ ਜਾਣਾ ਆਰਾਮ ਦੇ ਨਾਲ ਆਉਂਦਿਆਂ ਆਉਂਦਿਆਂ ਵੇਚ ਰਹੇ ਜੀ ਤੋਰੇ ਤੋੜੇ ਵੇਚ ਰਹੇ ਨੂੰ ਪਹੁੰਚਿਆ ਵੇਖੋ 40 ਤੋੜੇ ਹੋਏ ਜੇ ਕਿੰਨੇ ਪਿਆ ਇੱਕ ਤੋਰਾ 4 ਰੁਪਏ ਦਾ ਜਿੰਨਾ ਤੋਰੇ ਉਹਨਾਂ ਨੂੰ ਪਤਾ ਵੀ ਨਹੀਂ ਤੇ ਵਿਕ ਵੀ ਗਏ ਨੇ 200 ਰੁਪਏ ਲਿਆ ਜੀ ਰਾਤ ਹੋ ਗਈ ਤੇ ਹਲੇ ਵੀ ਕੋਈ ਕਰੇਨ ਵਾਲਾ ਨਹੀਂ ਲੱਭਾ ਟਰੱਕ ਕੱਢਣ ਵਾਸਤੇ ਹੁਣ ਮਿੱਟੀ ਪਾਓ ਤੇ ਫਿਰ ਅਸੀਂ ਆ ਜਾਵਾਂਗੇ ਜਿੱਦਣ ਮਿੱਟੀ ਪਾਓਗੇ ਉਦੋਂ ਨਹੀਂ ਆ ਜਾਗੇ ਨਾ ਇਨਸ਼ਾਅੱਲਾ ਤੇ ਹੁਣ ਅਸੀਂ ਟਰਾਈ ਕਰਨ ਲੱਗੇ ਹਾਂ ਇਹਨੂੰ ਚੁੱਕ ਕੇ ਬਾਹਰ ਕੱਢਣ ਦੀ ਮੈਨੂੰ ਟਾਈਮ ਨਹੀਂ ਲੱਗਣਾ ਵਿਚਾਰਿਆ ਉਹ ਮੈਂ ਚੁੱਕ ਕੇ ਰੱਖਣ ਲੱਗਾ ਕੰਨੇ ਨੂੰ ਤੂੰ ਰਹਿਣ ਦੇ ਮੈਂ ਕਿਹਾ ਤੁਹਾਡੀ ਮਰਜ਼ੀ ਚੱਲ ਆ ਯਾਰ ਆ ਯਾਰ ਰੱਖ ਛੱਡਨੇ ਆ ਜਾ ਆ ਜਾ ਆ ਜਾ ਆ ਜਾ ਰੱਖੀਏ ਯਹਾਂ ਟਾਲ ਛਿਰੇ ਤੇ ਫਿਰ ਕਿਤੇ ਢੇਕੇ ਲਾਈ ਜਾਂਗਾ ਨਾ ਨੈਨ बोरी आए जे अमी भाईया फिर खा के आयो चोल छोल पता लोग मैसेज करते पे ने कहंदे ने दादे नूं नवीं ऐनक लिया कदे अच्छा तो लोकां नूं की पता टाइम ही नहीं साडा लगदा पिया लोकां नूं इह गल दा नहीं ना पता कुकड़ी नेट ते घुमानी हुण महंगी वेची मशहूर हो गई नहीं 300 चल मैं चंड मां आप ही आया हूं 250 ही दसी देने तुमने मुगड़ी देनी है मार मार बना लेने दस नी देनी है ना इधर देखो काका सी एंड यू मुर्गी एंड कैच मी जा भाई जा सीधा ना बोलने महंगी मुर्गी है ये सीधे।
ਤੇ ਟਾਈਮ ਹੋ ਗਿਆ ਜੀ ਰਾਤ 10:13 ਤੇ ਵੀਡੀਓ ਐਡਿਟ ਮੈਂ ਕਰ ਲਈਏ ਤੇ ਇਨਸ਼ਾਅੱਲਾ ਕੱਲ੍ਹ ਜਾ ਰਹਿਣਾ ਵਲੋਗ 'ਚ ਵਾਹਵਾ ਮਜ਼ਾ ਆਏਗਾ ਕਿਉਂਕਿ ਕੱਲ੍ਹ ਦਾ ਆਜਰ ਉਹਨੇ ਐਨਕਾਂ ਵੀ ਲਿਆ ਕੇ ਦੇਣੀਆਂ ਨੇ ਅਤੇ ਉਸ ਤੋਂ ਇਲਾਵਾ ਸੁਬਾਹ ਜਾ ਰਹਿਣਾ ਆਪਣੀ ਗੱਡੀ ਦੇ ਟਾਇਰ ਵੀ ਚੇਂਜ ਕਰਾਉਣ ਜਾਣੇ ਨੇ ਅਤੇ ਇਨਸ਼ਾਅੱਲਾ ਕੱਲ੍ਹ ਮਜ਼ਾ ਆਏਗਾ ਵਲੋਗ 'ਚ ਅਤੇ ਉਮੀਦ ਕਰਨਾ ਅੱਜ ਵਾਲਾ ਵਲੋਗ ਤਾਂ ਚੰਗਾ ਲੱਗਾ ਹੋਗਾ ਚੰਗਾ ਲੱਗਾ ਤਾਂ ਲਾਈਕ ਕਰੇ ਸ਼ੇਅਰ ਕਰੇ ਆਪਣੇ ਦੋਸਤਾਂ ਨਾਲ ਜਿਹੜਾ ਸਾਡਾ ਜਿਹੇ ਪਿੰਡ ਚੈਨਲ ਸਬਸਕ੍ਰਾਈਬ ਕਰੋ ਜ਼ਿੰਦਗੀ ਮੇਰੇ ਨਾਲ ਅਗਲੀ ਵੀਡੀਓ 'ਚ ਅੱਲਾ ਹਾਫਿਜ਼।